ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਡੇ ਲਈ ਹਰ ਇੱਕ ਵਰਕ ਬਾਰੇ ਵੀਡੀਓ ਲੈ ਕੇ ਆਏ ਹਾਂ। ਅਪਡੇਟ ਆ ਵੇਖ ਲਓ। ਅਸੀਂ ਕੈਮਰੇ ਲਾਏ ਆ, DVR ਫਿੱਟ ਕੀਤਾ ਹੈ, ਵਾਈਫਾਈ ਲਾਇਆ ਹੋਇਆ ਹੈ, ਰਿਕਾਰਡਿੰਗ ਵਾਲੇ ਕੈਮਰੇ, LCD ਤੇ ਡਾਟਾ ਕੇਬਲ ਆਈ ਹੈ। ਸਾਰੀ ਵਧੀਆ ਲੱਗੀ ਵੀਡੀਓ ਤੇ ਦੱਸਿਓ ਜ਼ਰੂਰ। ਤੇ ਆਹ ਰੂਮ ਡੈਕੋਰੇਸ਼ਨ ਲਾਈਟ ਆਈ ਹੋਈ ਆ, ਬਹੁਤ ਹੀ ਵਧੀਆ ਲਾਈਟ ਹੈ। ਇਹਦੇ ਵਿੱਚ ਪਾਣੀ ਪਾਉਣ ਨਾਲ ਤੇ ਆਪਣੀ ਲਾਈਟ ਬਹੁਤ ਵਧੀਆ ਬਣ ਜਾਂਦੀ, ਚੱਲਦੀ ਹੋਈ। ਵੀਡੀਓ ਤੁਸੀਂ ਵੇਖ ਹੀ ਸਕਦੇ ਜੇ। ਤੇ ਜੇ ਕਿਸੇ ਨੇ ਕੋਈ ਵੀ ਬਾਰੇ ਜਾਣਕਾਰੀ ਲੈਣੀ ਹੋਈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਹੀ ਵਧੀਆ ਤੇ ਬਰੀਕੀ ਨਾਲ ਜਾਣਕਾਰੀ ਦੇਈਦੀ ਆ ਵਰਕ ਬਾਰੇ, ਕਿਸੇ ਵੀ ਬਾਰੇ। ਤੇ ਆਹ ਤੁਸੀਂ ਹੁਣ ਵੇਖ ਸਕਦੇ ਜੇ, ਇਹ 3 ਫੇਸ ਦਾ ਇਲੈਕਟ੍ਰੀਸ਼ਨ ਦਾ ਕੰਮ ਕੀਤਾ ਹੈ। ਤੇ ਆਹ ਪੌੜੀਆਂ ਦੀ ਸੈਂਸਰ ਵਾਲੀਆਂ ਪੌੜੀਆਂ ਦਾ ਕੰਮ ਕੀਤਾ ਇਹ ਇਲੈਕਟ੍ਰੀਸ਼ਨ ਦਾ ਆਪਾਂ। ਇਹ ਸਾਰੀਆਂ ਸੈਂਸਰ 'ਤੇ ਚੱਲਦੀਆਂ, ਬਹੁਤ ਵਧੀਆ ਕੰਮ ਹੋਇਆ ਇਹ ਵੇਖ ਸਕਦੇ ਜੇ ਤੁਸੀਂ। ਇਹ ਪੱਟੀ ਸ਼ਹਿਰ ਦੇ ਨੇੜੇ ਆ ਕੋਠੀ, ਉੱਥੇ ਜਾ ਕੇ ਤੁਸੀਂ ਕਿਸੇ ਨੇ ਲਾਈਵ ਆ ਕੇ ਵੇਖਣਾ ਹੋਵੇ ਤਾਂ ਜ਼ਰੂਰ ਵੇਖ ਸਕਦੇ ਜੇ। ਸੈਂਸਰ 'ਤੇ ਸਾਰਾ ਸਿਸਟਮ ਕੀਤਾ ਹੋਇਆ ਪੌੜੀਆਂ ਦਾ। ਤੇ ਆਪਾਂ ਇਲੈਕਟ੍ਰੀਸ਼ਨ ਦਾ ਕੰਮ ਕਰੀਦਾ ਏ ਤੇ ਸਾਇੰਸ ਪ੍ਰੋਜੈਕਟ ਬਣਾਉਂਦੇ ਰਹੀਦਾ। ਵੀਡੀਓ ਤੁਸੀਂ ਡੇਲੀ ਅਪਡੇਟ ਵੇਖਦੇ ਰਹਿੰਦੇ ਜੇ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਕਿਸੇ ਨੇ ਕੋਈ ਵੀ ਤਰੀਕੇ ਦਾ ਕੰਮ ਇਲੈਕਟ੍ਰੀਸ਼ਨ ਦਾ ਕਰਾਉਣਾ ਹੋਵੇ, ਵੇਖੋ ਤੁਸੀਂ ਬਹੁਤ ਵਧੀਆ ਪ੍ਰੋਸੈਸਿੰਗ ਚੱਲਦੀ ਪਈ। ਇਹੀ ਕੰਮ ਚੱਲਦਾ ਪਿਆ ਸੀ ਤੇ ਇੰਗੇ ਚਲੋ ਵੀਡੀਓ ਲਾ ਕੇ ਅਪਡੇਟ ਕਰੀਏ। ਆਪਣੇ ਸੰਦ ਪਏ ਹੋਏ ਸਾਰੇ, ਇੱਥੇ ਸੈਂਸਰ ਸਿਸਟਮ ਲਾਇਆ ਹੋਇਆ ਇਹਦਾ। ਹੁਣ ਸਾਰਾ ਕਲੀਅਰ ਹੋ ਚੁੱਕਾ ਹੈ, ਤੁਸੀਂ ਆਪ ਆ ਕੇ ਵੇਖ ਸਕਦੇ ਜੇ। 2 ਮੰਜ਼ਲੀ ਕੋਠੀ ਆ ਜਿਹਦੇ ਵਿੱਚ ਬਹੁਤ ਹੀ ਸਫਾਈ ਨਾਲ ਕੰਮ ਕੀਤਾ ਹੈ।